ਪੰਜਾਬੀ ਵੀਗਨ ਜੀ ਆਇਆਂ ਨੂੰ। ਤੁਹਾਡੇ ਲਈ ਦੁੱਧ ਚੰਗਾ ਕਿਉਂ ਨਹੀਂ ਹੈ? ਦੇਖਦੇ ਰਹੋ, ਤੁਸੀਂ ਜਾਣ ਲਵੋਗੇ। ਇਸ ਵੀਡੀਓ ਵਿੱਚ ਅਸੀਂ ਦੇਖਾਂਗੇ ਡੇਅਰੀ ਖੁਰਾਕ ਵਿੱਚ ਕਿਹੜੀਆਂ ਵਸਤੂਆਂ ਹਨ, ਦੁੱਧ ਕੀ ਹੈ ਅਤੇ ਕਿਸ ਤਰ੍ਹਾਂ ਪੈਦਾ ਕੀਤਾ ਜਾਂਦਾ ਹੈ, ਦੁੱਧ ਵਿੱਚ ਕੀ ਹੈ, ਦੁੱਧ ਅਤੇ ਸਿਹਤ, ਦੁੱਧ ਦੇ ਮੁਕਾਬਲੇ ਵਿੱਚ ਖਰੀਦਣ ਤੋਂ ਪਹਿਲਾਂ ਕੀ ਦੇਖੋ। ਡੇਅਰੀ ਖੁਰਾਕ ਵਿੱਚ ਦੁੱਧ ਤੋਂ ਪਨੀਰ, ਮੱਖਣ, ਦਹੀਂ ਅਤੇ ਮਲਾਈ ਇਹ ਦੁੱਧ ਤੋਂ ਬਣਦੀਆਂ ਹਨ। ਦੁੱਧ ਕੀ ਹੈ? ਪਸ਼ੂ ਦੁੱਧ ਪੈਦਾ ਕਰਦੇ ਹਨ ਆਪਣੇ ਬੱਚਿਆਂ ਲਈ। ਦੁੱਧ ਤਾਂ ਹੀ ਪੈਦਾ ਹੁੰਦਾ ਹੈ ਜੇ ਮਾਂ ਗਰਭਵਤੀ ਹੋਵੇ। ਪਸ਼ੂ ਸਿਰਫ ਆਪਣੇ ਬੱਚੇ ਲਈ ਦੁੱਧ ਪੈਦਾ ਕਰਦੇ ਹਨ, ਕਿਸੇ ਹੋਰ ਲਈ ਨਹੀਂ। ਦੁੱਧ ਦੀ ਬਣਾਵਟ ਇਸ ਤਰ੍ਹਾਂ ਹੁੰਦੀ ਹੈ ਕਿ ਬੱਚਾ ਦੁੱਧ ਪੀ ਕੇ ਛੇਤੀ ਭਾਰ ਵਿੱਚ ਵਾਧਾ ਕਰ ਲਵੇ। ਅਸੀਂ ਕਿਉਂ ਸੋਚਦੇ ਹਾਂ ਕਿ ਪਸ਼ੂਆਂ ਦਾ ਦੁੱਧ ਸਾਡੇ ਲਈ ਕਿਉਂ ਚੰਗਾ ਹੈ? ਕਿਉਂਕਿ ਸਾਨੂੰ ਦੁੱਧ ਪੈਦਾ ਕਰਨ ਵਾਲਿਆਂ ਵੱਲੋਂ ਦੱਸਿਆ ਗਿਆ ਹੈ। ਬਹੁਤੀਆਂ ਡਾਇਰੀਆਂ ਵਿੱਚ ਦੁੱਧ ਕਿਸ ਤਰ੍ਹਾਂ ਪੈਦਾ ਕੀਤਾ ਜਾਂਦਾ ਹੈ। 1 ਸਾਲ ਦੀ ਉਮਰ ਤੋਂ ਗਾਈਆਂ ਨੂੰ ਜ਼ਬਰਦਸਤੀ ਗਰਭਵਤੀ ਕੀਤਾ ਜਾਂਦਾ ਹੈ ਅਤੇ ਬੱਚਾ ਪੈਦਾ ਹੋਣ ਤੋਂ 1 ਜਾਂ 2 ਦਿਨਾਂ ਵਿੱਚ ਉਸ ਨੂੰ ਮਾਂ ਤੋਂ ਵੱਖਰਾ ਕਰ ਲਿਆ ਜਾਂਦਾ ਹੈ। ਇਹ ਮਾਂ ਅਤੇ ਬੱਚੇ ਲਈ ਬਹੁਤ ਦੁਖਦਾਇਕ ਬਣਦਾ ਹੈ। ਮਾਂ ਗਊ ਕਿੰਨੇ ਦਿਨ ਰੋਂਦੀ ਸੁਣੀਦੀ ਹੈ। ਦੁੱਧ ਜੋ ਬੱਚੇ ਲਈ ਪੈਦਾ ਹੋਇਆ ਸੀ, ਇਹ ਹੁਣ ਮਨੁੱਖਤਾ ਲਈ ਵਰਤਿਆ ਜਾਂਦਾ ਹੈ। Many mother cows bellow in distress after their calves are taken. Workers in the dairy industry acknowledge the psychological trauma such separation causes. Do you ever get mad when you take the kids? Yes. Yeah? They start shit? Some cows, yes, Yeah. come crazy. What? They Some cows come crazy when I take the babies. ਬੱਚੇ ਦਾ ਕੀ ਬਣਦਾ ਹੈ? ਬੱਚਿਆਂ ਨੂੰ ਉਸ ਜਗ੍ਹਾ 'ਤੇ ਰੱਖਿਆ ਜਾਂਦਾ ਹੈ ਜਿੱਥੇ ਉਸ ਦੇ ਫਿਰਨ ਲਈ ਜਗ੍ਹਾ ਬਹੁਤ ਥੋੜ੍ਹੀ ਹੁੰਦੀ ਹੈ। ਉਸ ਨੂੰ ਆਪਣੀ ਮਾਂ ਨੂੰ ਦੇਖਣ ਅਤੇ ਉਸ ਦਾ ਦੁੱਧ ਪੀਣ ਨੂੰ ਨਹੀਂ ਮਿਲਦਾ। ਜੇ ਤਾਂ ਉਹ ਬੱਚਾ ਹੋਵੇ ਤਾਂ ਉਸ ਨੂੰ ਮਾਸ ਲਈ ਬੁੱਚਰਖਾਨੇ ਭੇਜ ਦਿੱਤਾ ਜਾਂਦਾ ਹੈ। ਜੇ ਬੱਚੀ ਹੋਵੇ ਤਾਂ ਉਸ ਨੂੰ ਓਪਰਾ ਦੁੱਧ ਦਿੱਤਾ ਜਾਂਦਾ ਹੈ। ਜਦੋਂ 1 ਸਾਲ ਦੀ ਹੋ ਜਾਂਦੀ ਹੈ, ਉਸ ਨੂੰ ਮਾਂ ਬਣਾ ਦਿੱਤਾ ਜਾਂਦਾ ਹੈ। ਜਦੋਂ ਇਸ ਗਊ ਨੂੰ ਜਨਮ ਦਿੱਤਿਆਂ ਕੁਝ ਮਹੀਨੇ ਹੋ ਜਾਂਦੇ ਹਨ ਤਾਂ ਇਸ ਨੂੰ ਫਿਰ ਗਰਭਵਤੀ ਕਰ ਦਿੱਤਾ ਜਾਂਦਾ ਹੈ ਤਾਂ ਕਿ ਉਹ ਹਮੇਸ਼ਾ ਦੁੱਧ ਦਿੰਦੀ ਰਹੇ। ਗਾਈਆਂ ਮਨੁੱਖਤਾ ਵਾਂਗ 9 ਮਹੀਨੇ ਗਰਭਵਤੀ ਰਹਿੰਦੀਆਂ ਹਨ ਅਤੇ ਲਗਭਗ 7 ਮਹੀਨੇ ਦੁੱਧ ਦਿੰਦੀਆਂ ਹਨ। ਜ਼ਿਆਦਾ ਦੁੱਧ ਦੇਣ ਵਾਲੀਆਂ ਗਾਈਆਂ ਚੁਣ ਕੇ ਪੈਦਾ ਕੀਤੀਆਂ ਜਾਂਦੀਆਂ ਹਨ। ਜ਼ਿਆਦਾ ਦੁੱਧ ਦੇਣ ਦਾ ਨਤੀਜਾ ਇਹ ਹੁੰਦਾ ਹੈ ਕਿ ਇਹ ਇੰਨੀਆਂ ਥੱਕ ਜਾਂਦੀਆਂ ਹਨ ਕਿ ਆਪਣੇ ਆਪ ਨੂੰ ਗਰਭਵਤੀ ਸਮੇਂ ਅਤੇ ਬੱਚੇ ਨੂੰ ਠੀਕ ਰੱਖਣ ਲਈ ਚੰਗਾ ਖਾ ਵੀ ਨਹੀਂ ਸਕਦੀਆਂ। ਜ਼ਿਆਦਾ ਦੁੱਧ ਦੀ ਪੈਦਾਇਸ਼ ਨਾਲ ਕਈ ਗਾਈਆਂ ਦਾ ਲੇਵਾ ਹੱਦ ਤੋਂ ਵੱਧ ਜਾਂਦਾ ਹੈ, ਜਿਸ ਨਾਲ ਉਹਨਾਂ ਨੂੰ ਚੱਲਣ ਵਿੱਚ ਬਹੁਤ ਮੁਸ਼ਕਲ ਹੁੰਦੀ ਹੈ। ਹਰ ਸਾਲ ਦੁੱਖ ਅਤੇ ਤਕਲੀਫ ਨੂੰ ਸਹਾਰਦੀਆਂ ਥੱਕ ਜਾਂਦੀਆਂ ਹਨ ਅਤੇ ਫਿਰ ਸਸਤੇ ਮਾਸ ਲਈ ਬੁੱਚਰਖਾਨੇ ਭੇਜ ਦਿੱਤਾ ਜਾਂਦਾ ਹੈ। ਲਗਭਗ ਤੀਜੇ ਹਿੱਸੇ ਗਾਈਆਂ ਨੂੰ ਮਾਸਟਾਈਟਸ ਦੀ ਬਿਮਾਰੀ ਦੁੱਧ ਚੋਣ ਵਾਲੀ ਮਸ਼ੀਨਾਂ ਤੋਂ ਲੱਗ ਜਾਂਦੀ ਹੈ। ਪਾਕ ਜੋ ਪੈਦਾ ਹੁੰਦੀ ਹੈ ਉਹ ਦੁੱਧ ਵਿੱਚ ਚਲੀ ਜਾਂਦੀ ਹੈ, ਜੋ ਦੁੱਧ ਗਰਮ ਪਾਸਚਰਾਈਜ਼ ਕਰਨ ਨਾਲ ਨਹੀਂ ਮਰਦੀ। ਉਸ ਤਰ੍ਹਾਂ ਗਾਈਆਂ ਦੀ ਉਮਰ ਲਗਭਗ 20 ਕੁ ਸਾਲ ਹੁੰਦੀ ਹੈ, ਪਰ ਡੇਅਰੀ ਦੇ ਅਤਿਆਚਾਰ ਇਹ 4 ਜਾਂ 5 ਸਾਲ ਹੀ ਜੀਂਦੀਆਂ ਹਨ। ਬਹੁਤੀਆਂ ਗਾਈਆਂ ਜੋ ਥੋੜ੍ਹਾ ਸਮਾਂ ਜੀਂਦੀਆਂ ਹਨ, ਉਹਨਾਂ ਨੂੰ ਅੰਦਰ ਹੀ ਰੱਖਿਆ ਜਾਂਦਾ ਹੈ। ਸੂਰਜ ਦੀ ਧੁੱਪ ਉਹਨਾਂ ਦੇ ਪਿੰਡੇ 'ਤੇ ਪੈਂਦੀ ਹੀ ਨਹੀਂ। ਦੁੱਧ ਵਿੱਚ ਕੀ ਹੈ? ਦੁੱਧ ਵਿੱਚ 35 ਹਾਰਮੋਨ, ਈਸਟ੍ਰੋਜਨ, ਪ੍ਰੋਜੈਸਟਰੋਨ ਆਦਿ, IGF-1, ਐਂਟੀਬਾਇਓਟਿਕਸ ਅਤੇ ਚਰਬੀ ਹੁੰਦੀ ਹੈ। ਅਸੀਂ ਅਗਲੇ ਹਿੱਸੇ ਵਿੱਚ ਇਹ ਦੇਖਾਂਗੇ ਕਿ ਇਹ ਸਾਡੀ ਸਿਹਤ 'ਤੇ ਕਿਵੇਂ ਅਸਰ ਕਰਦੇ ਹਨ। ਬਹੁਤੇ ਕੈਂਸਰ ਜਿੱਦਾਂ ਪ੍ਰੋਸਟੇਟ, ਬ੍ਰੈਸਟ ਅਤੇ ਹੋਰ ਨੂੰ ਡੇਅਰੀ ਖੁਰਾਕ ਨਾਲ ਜੋੜਿਆ ਗਿਆ ਹੈ।
ਜਦੋਂ ਅਸੀਂ ਦੁੱਧ ਤੋਂ ਬਣੀਆਂ ਚੀਜ਼ਾਂ ਖਾਂਦੇ ਜਾਂ ਪੀਂਦੇ ਹਾਂ, ਇਸ ਵਿੱਚ ਹਾਰਮੋਨ ਅਤੇ IGF-1 ਦੀ ਮਿਕਦਾਰ ਜ਼ਿਆਦਾ ਹੋਣ ਕਰਕੇ ਸਾਡੇ ਸਰੀਰ ਨੂੰ ਛੇਤੀ ਵਧਣ ਦਾ ਸੁਨੇਹਾ ਮਿਲਦਾ ਹੈ ਅਤੇ ਕੈਂਸਰ ਸੈੱਲ ਵੀ ਇਸ ਨਾਲ ਵੱਧਦੇ ਹਨ। ਬਹੁਤੀਆਂ ਜਾਂਚਾਂ ਇਹ ਦੱਸਦੀਆਂ ਹਨ ਕਿ ਵੀਗਨ ਖੁਰਾਕ ਨਾਲੋਂ ਡੇਅਰੀ ਖੁਰਾਕ ਵਿੱਚ IGF-1 ਬਹੁਤ ਜ਼ਿਆਦਾ ਹੈ। ਡੇਅਰੀ ਖੁਰਾਕ ਤੋਂ ਬਣੀ ਚੀਜ਼ਾਂ ਵਿੱਚ ਬਹੁਤੀ ਚਰਬੀ ਅਤੇ ਕੋਲੈਸਟਰੋਲ ਜ਼ਿਆਦਾ ਹੋਣ ਨਾਲ ਦਿਲ ਦੀਆਂ ਬਿਮਾਰੀਆਂ ਅਤੇ ਖੂਨ ਦਾ ਦਬਾਅ ਵੱਧਦਾ ਹੈ। ਬਚਪਨ ਵਿੱਚ ਡਾਇਬਟੀਜ਼, ਸ਼ੂਗਰ ਦੀ ਬਿਮਾਰੀ ਨੰਬਰ 1 ਹੁੰਦੀ ਹੈ। ਜਾਂਚ ਕਹਿੰਦੀ ਹੈ ਕਿ ਇਸ ਨੂੰ ਸ਼ੁਰੂ ਕਰਨ ਵਿੱਚ ਦੁੱਧ ਦਾ ਵੀ ਹੱਥ ਹੋਵੇ। ਸ਼ੂਗਰ ਦੀ ਬਿਮਾਰੀ ਨੰਬਰ 2, ਜੋ ਸਰੀਰਕ ਕਸਰਤ ਨਾ ਕਰਨ ਅਤੇ ਮਾੜੀ ਖੁਰਾਕ ਜਿਸ ਵਿੱਚ ਡੇਅਰੀ ਤੋਂ ਬਣੀਆਂ ਚੀਜ਼ਾਂ ਖਾਣ ਨਾਲ ਜੋੜਿਆ ਗਿਆ ਹੈ। ਦੂਸਰੀਆਂ ਬਿਮਾਰੀਆਂ ਜੋੜਾਂ ਦਾ ਦੁਖਣਾ, ਅਸਹਿਣਸ਼ੀਲਤਾ, ਕਬਜ਼, ਯਾਦ ਨਾ ਰਹਿਣਾ, ਪਿੱਤੇ ਦੀ ਪੱਥਰੀ, ਸਿਰ ਦਰਦ, ਮਲਟੀਪਲ ਸਕਲੈਰੋਸਿਸ, ਵੱਡੀ ਆਂਦਰ ਦੀ ਸੋਜ, ਇਹਨਾਂ ਨੂੰ ਵੀ ਡੇਅਰੀ ਖੁਰਾਕ ਨਾਲ ਜੋੜਿਆ ਗਿਆ ਹੈ। ਡੇਅਰੀ ਖੁਰਾਕ ਨੂੰ ਮੁੱਖ ਦੀਆਂ ਫਿੰਸੀਆਂ, ਕੰਨਾਂ ਦਾ ਦੁਖਣਾ, ਦਮਾ ਅਤੇ ਮੋਟਾਪਾਪਨ ਨੂੰ ਵੀ ਜੋੜਿਆ ਗਿਆ ਹੈ। ਪਾਕ ਮਰੇ ਹੋਏ ਸੈੱਲਾਂ ਤੋਂ ਬਣਦੀ ਹੈ ਜੋ ਦੁੱਧ ਵਿੱਚ ਵੀ ਮਿਲਦੀ ਹੈ। ਦੁੱਧ ਦੇਣ ਵਾਲੀਆਂ ਗਾਈਆਂ ਦੇ ਤੀਜੇ ਹਿੱਸੇ ਨੂੰ ਮਾਸਟਾਈਟਸ ਹੈ। ਇਹ ਬਹੁਤ ਦਰਦ ਦੇਣ ਵਾਲੀ ਬਿਮਾਰੀ ਹੈ ਜੋ ਗਾਈਆਂ ਦੇ ਥਣਾਂ ਨੂੰ ਲੱਗਦੀ ਹੈ। ਕੁਦਰਤੀ ਜਿੰਨਾ ਗਾਈਆਂ ਨੂੰ ਦੁੱਧ ਦੇਣਾ ਚਾਹੀਦਾ ਹੈ ਉਸ ਤੋਂ ਕਿਤੇ ਵੱਧ ਲੈਣ ਨਾਲ ਲੱਗਦੀ ਹੈ। ਪਾਕ ਆਮ ਦੁੱਧ ਵਿੱਚ ਅਤੇ ਆਰਗੈਨਿਕ ਦੁੱਧ ਵਿੱਚ ਵੀ ਮਿਲਦੀ ਹੈ। ਕਈ ਲੋਕ ਜੋ ਲੈਕਟੋਸ ਦੁੱਧ ਵਿੱਚ ਮਿਲਦਾ ਹੈ ਉਸ ਨੂੰ ਹਜਮ ਨਹੀਂ ਕਰ ਸਕਦੇ ਕਿਉਂਕਿ ਜਿਹੜੇ ਐਂਜ਼ਾਈਮ ਦੁੱਧ ਨੂੰ ਹਜ਼ਮ ਕਰਨ ਲਈ ਚਾਹੀਦੇ ਹਨ ਉਹ ਸਰੀਰ ਵਿੱਚ ਨਹੀਂ ਹੁੰਦੇ। ਕੁਦਰਤ ਵੱਲੋਂ ਇਹ ਦੱਸਣਾ ਹੈ ਕਿ ਵੱਡਿਆਂ ਨੂੰ ਦੁੱਧ ਦੀ ਲੋੜ ਨਹੀਂ, ਜਿਸ ਤਰ੍ਹਾਂ ਵੱਡੇ ਪਸ਼ੂ ਦੁੱਧ ਨਹੀਂ ਪੀਂਦੇ। ਦੁਨੀਆ ਵਿੱਚ ਕਈ ਲੋਕ ਜੋ ਵੱਡੇ ਹੋ ਕੇ ਦੁੱਧ ਨਹੀਂ ਪੀਂਦੇ। ਕੈਲਸ਼ੀਅਮ ਬਾਰੇ ਬਹੁਤ ਲੋਕ ਯਕੀਨ ਕਰਦੇ ਹਨ ਕਿ ਸਾਨੂੰ ਦੁੱਧ ਵਿੱਚ ਬਹੁਤ ਕੈਲਸ਼ੀਅਮ ਮਿਲਦਾ ਹੈ। ਇਹ ਇੱਕ ਕਹਾਣੀ ਹੈ ਜੋ ਸਾਨੂੰ ਦੁੱਧ ਦੇ ਵੇਚਣ ਵਾਲਿਆਂ ਵੱਲੋਂ ਦੱਸੀ ਗਈ ਹੈ, ਪਰੰਤੂ ਜੋ ਬਨਸਪਤੀ ਤੋਂ ਬਣੀ ਖੁਰਾਕ ਹੈ ਉਸ ਵਿੱਚ ਕੈਲਸ਼ੀਅਮ ਜ਼ਿਆਦਾ ਹੈ। ਸਰੀਰ ਉਸ ਨੂੰ ਛੇਤੀ ਹਜ਼ਮ ਕਰ ਸਕਦਾ ਹੈ ਅਤੇ ਉੱਪਰ ਦੱਸੀਆਂ ਵਸਤੂਆਂ ਇਸ ਵਿੱਚ ਨਹੀਂ ਹੁੰਦੀਆਂ। ਸਰੀਰ ਅਤੇ ਹੱਡੀਆਂ ਨੂੰ ਤਾਕਤਵਰ ਰੱਖਣ ਲਈ ਜੋ ਵਿਟਾਮਿਨ ਡੀ ਚਾਹੀਦਾ ਹੈ ਉਹ ਧੁੱਪ ਅਤੇ ਵੀਗਨ ਖੁਰਾਕ ਤੋਂ ਮਿਲ ਜਾਂਦਾ ਹੈ। ਧੁੱਪ ਵਿੱਚ ਤੁਰਨ ਨਾਲ ਜਾਂ ਦੌੜਨ ਨਾਲ ਸਰੀਰ ਤਕੜਾ ਰਹਿੰਦਾ ਹੈ। ਡੇਅਰੀ ਖੁਰਾਕ ਤੋਂ ਆਜ਼ਾਦ ਹੋਣ ਲਈ ਬਨਸਪਤੀ ਤੋਂ ਬਣਿਆ ਦੁੱਧ, ਪਨੀਰ, ਦਹੀਂ ਆਮ ਵੱਡੀਆਂ ਦੁਕਾਨਾਂ ਤੋਂ ਮਿਲ ਜਾਂਦਾ ਹੈ। ਇਹ ਸਿਹਤ ਲਈ ਬਹੁਤ ਚੰਗਾ ਹੈ ਅਤੇ ਇਸ ਵਿੱਚ ਅਤਿਆਚਾਰ ਨਹੀਂ ਹੁੰਦਾ। ਕਿਰਪਾ ਕਰਕੇ ਯਾਦ ਰੱਖੋ, ਜਦੋਂ ਤੁਸੀਂ ਦੁੱਧ ਦੀ ਵਰਤੋਂ ਕਰਦੇ ਹੋ ਉਹ ਦੁੱਧ ਗਾਂ ਦੇ ਬੱਚੇ ਤੋਂ ਚੁਰਾਇਆ ਗਿਆ ਹੈ। ਦੁੱਧ ਜੋ ਭੇਡਾਂ, ਬੱਕਰੀਆਂ ਅਤੇ ਊਠਾਂ ਤੋਂ ਮਿਲਦਾ ਹੈ ਉਹਨਾਂ ਨੂੰ ਵੀ ਜ਼ਿਆਦਾ ਦੁੱਧ ਲੈਣ ਲਈ ਉਨਾ ਹੀ ਦੁੱਖ ਦਿੱਤਾ ਜਾਂਦਾ ਹੈ ਜਿੰਨਾ ਗਾਈਆਂ ਨੂੰ। ਕਈ ਡਾਕਟਰ ਇਹ ਕਹਿੰਦੇ ਹਨ ਦੁੱਧ ਅਤੇ ਮਾਸ ਵਿੱਚ ਕੋਈ ਫਰਕ ਨਹੀਂ ਹੈ। ਤੁਸੀਂ ਹੋਰ ਕੀ ਦੇਖ ਸਕਦੇ ਹੋ? ਕਿਰਪਾ ਕਰਕੇ ਜਦੋਂ ਤੁਸੀਂ ਬਿਸਕਿਟ, ਕੇਕ, ਚਾਕਲੇਟ, ਸੂਪ ਖਰੀਦਦੇ ਹੋ ਉਹਨਾਂ ਦੇ ਲੇਬਲ ਪੜ੍ਹੋ। ਉਸ ਉੱਪਰ ਮਿਲਕ, ਵੇ, ਲੈਕਟੋਸ, ਬਟਰ ਜਾਂ ਬਟਰ ਮਿਲਕ ਇਹ ਸਾਰੀਆਂ ਡੇਅਰੀ ਤੋਂ ਹੀ ਬਣੀਆਂ ਚੀਜ਼ਾਂ ਹਨ। ਕਈ ਹੋਰ ਨਾ ਖਾਣ ਵਾਲੀ ਚੀਜ਼ਾਂ ਵਿੱਚ ਵੀ ਦੁੱਧ ਦੀ ਮਿਲਾਵਟ ਮਿਲਦੀ ਹੈ। ਹੁਣ ਤੁਹਾਨੂੰ ਡੇਅਰੀ ਖੁਰਾਕ ਦੀ ਸੱਚਾਈ ਪਤਾ ਲੱਗ ਗਈ ਹੈ। ਬਹੁਤੇ ਲੋਕ ਯਕੀਨ ਕਰਦੇ ਹਨ ਕਿ ਦੁੱਧ ਤੋਂ ਬਣੀਆਂ ਵਸਤੂਆਂ ਖਾਣੀਆਂ ਠੀਕ ਹਨ ਕਿਉਂਕਿ ਉਹ ਜੀਂਦੇ ਪਸ਼ੂਆਂ ਤੋਂ ਮਿਲਦੀਆਂ ਹਨ, ਪਰ ਇਹਨਾਂ ਪਸ਼ੂਆਂ 'ਤੇ ਬਹੁਤ
ਅਤਿਆਚਾਰ ਹੁੰਦਾ ਹੈ ਅਤੇ ਇਹਨਾਂ ਨੂੰ ਹੀ ਮਾਸ ਲਈ ਵਰਤਿਆ ਜਾਂਦਾ ਹੈ। ਹੁਣ ਤੁਹਾਨੂੰ ਆਪਣਾ ਮਨ ਬਣਾਉਣਾ ਪਏਗਾ, ਡੇਅਰੀ ਖੁਰਾਕ ਦਾ ਸਵਾਦ ਤੁਹਾਡੇ ਮਨ ਲਈ ਬਹੁਤ ਜ਼ਰੂਰੀ ਹੈ ਜਾਂ ਤੁਸੀਂ ਇਹਨਾਂ ਜੀਂਦੇ ਪਸ਼ੂਆਂ 'ਤੇ ਅਤਿਆਚਾਰ ਨੂੰ ਮੁੱਖ ਰੱਖਣਾ ਹੈ। ਕਿਰਪਾ ਕਰਕੇ ਤੁਸੀਂ ਇਹਨਾਂ ਲੋਕਾਂ ਦੀ ਖੁਰਾਕ ਨਾ ਚੁਣੋ। ਵੀਗਨ ਖੁਰਾਕ ਨੂੰ ਆਪਣਾ ਹਿੱਸਾ ਬਣਾਓ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਤੁਸੀਂ ਦੂਸਰਿਆਂ ਨੂੰ ਇਸ ਨਾਲ ਜੋੜੋ। ਧੰਨਵਾਦ।